सिंह जी तन तन बाबा बड पाग सिंह जी सत नाम वाहे गुरु वाहे गुरु जी सत नाम सत नाम सत नाम जी वाहे गुरु जी तन तन बाबा बड पाग सिंह जी मेरे बड पाग सिंह जी बहुत हो गया तेरा नाटक खेतां नूं पानी तेरे बाबे दा तेरे मरहूम प्यो ने नहीं लाउणा तू लाउणा आ कम दा ना कर दा दुश्मन ना आई दा ए बस कर जगिया बस कर क्यों इस पागल नाल लड़ी जाने तू हां टै जड़ा सवेरे सवेरे मेरे पुत्त नु गुस्सा चढ़ा देंदा जगिया तै ही बिगाड़या नु चल छड़ परे चल तू चल के रोटी खा ते दूध पी हां एवें इस पागल जते गुस्सा करया कर चल मेरा पुत्त चल जेड़े कम तेनु कहे सी मेरे आउण तो पहला पहला पूरे हो जान बणया फिरदा बल्ली कितों दा वे चल छड़ जगिया चल देख पिखू इन्हां नूं कह दे जे इस घर विच रहना है तां बंदे दे पुत्त बन के रहन ओही कहन जो असी सुनना चाहने हैं ओही करन जो असी करवाना चाहने हैं तैनूं तां पता ही है इन्हां दा प्यो सारा दिन जय बाबे दी यही रट लाई रखदा सी ओदी लाश आई सी घरे जे तू चाहना है ओ इतिहास ना दोबारा दोहराया जावे तां इन्हां नूं समझा के रख समझ गया ना समझ गया जी एदी चंगी तरह गुड़ाई करो जिन्नी एदी गुड़ाई करांगे ओना ही बद झाड़ पऊ हाँ क्या मेरे पुत्रा भले छेरा बावी वाह लै पुत्रा लै तैनु भी दिने रोटी ए आ आ मेरा पुत मेरा शेर बापू जी विक्री मम्मी उन्हें बहुत प्यार कर दी है ते मैं किते तुहानू घट करदा पुत्र ओ तो सिर्फ मां दा प्यार ही दिंदी है मैं तुहानू मां दा भी ते प्यो दा प्यार भी दिंदा पर बापू जी तुसी तां कहंदे सी सानू मम्मी लिया के दोंगे ओ पुत लिया के दूंगा एक बारी कहता ना लिया के दूंगा तुहानू तां हुणी लिया के दो अज हुण तैनू कित्थों लियांदा रात नूं पै जा हुण बच्चों मैनूं पता है कि तुहानू बाप तो ज्यादा मां की जरूरत है पर तुहाडी मरहूम मां नूं दित्ता होया वचन किदां भुल जावां सरदार जी छोटा मूंह बड़ी गल कर रहा तुसी हुण दूजा व्याह करा ही लो हैं तुहानू साथ मिल जूगा इन्हां दो बच्चों नूं मां मिल जूगी सरदार जी कल्यां जिंदगी कटनी बड़ी मुश्किल है सरदार जी 2 साल हो गए ने भैन नूं विधवा होई नूं मैं तां इही चाहना केश दा घर बस जाए तुहाडे बच्चों नूं मां मिल जूगी शानू रहण नूं छत मिल जूगी नाले सारा घर बार संभल जूगा आ जा पुत अच्छा जी सत श्री अकाल जी सत श्री अकाल जी पलौर वीरे घर तां बहुत वधिया है बंदे भी शरीफ ने आले जग्गे पुत मम्मी जी मैं आ गया
आ गया गाहां कनेडा तो। हट पिछे, जा आप भी मर ले ते आपकी भैन भी खवा दे रोटी। ले पुत्तू खा ले। हुण तू शपोलियां नूं दुध ही पिलांदी रहेंगी, सारी जिंदगी इन्हां दा गूंह ही धोंदी रहेंगी। जायदाद अपने नौ करवा के छड्डी। हां बलौर वीरिया, मैं चलानी आ कोई चक्कर, हुण मैं सारी जायदाद अपने नां लवा के छड्डूं। मैं तुहाडे मंजूबियां नूं चंगी तरह समझ गया। ए जमीन मेरे पुत्र भुपिंदर दी है ते भुपिंदर दी रहूगी। तू एक चंगी पत्नी तां बन नहीं सकी, कम से कम एक चंगी मां तां बन के दिखा दे। ओ जीजा जी, ए गल नहीं है, थानू कोई गलतफहमी हुई है। गलतफहमी हुई है? बकवास बंद कर। ओए मैं थानू इस घर विच शरण दित्ती, पहनण लई कपड़ा दित्ता, खाण लई रोटी दित्ती, ते तुसी मैनू ही बर्बाद करन लगे हो। चल पुत्रा, ए थप्पड़ तैनू बहुत महंगा पऊगा जीजिया, तू हजे बलौरे नू पछाणिया नहीं। ले तू अपने आप नु कदे कल्ला ना समझा कर। ना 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 पुत्र, सब ठीक हो जूगा, सब ठीक हो जूगा। आजा नाले, एना जालमा दे बुरे कर्मा दी सजा एना नु जरूर मिलेगी। ओ मेरा सच्चे पाशा दऊगा। ओए अपने सोठी पाशा जी, तेरे उते मेहर करनगे, तेरी सुनगे। हुन तू जयकारा बुला दे बाबा बड़भाग सिंह जी दा पुत। जय बाबे वडभाग सिंह जी दी।
कोई भूत प्रेता नहीं, पता नहीं की चीज होगी। ओए अमलिया, इत्थे की करी जाना? जे तेनू मां ने देख लिया ना, मेरे नाल ना तेरी भी सेवा हो जू। ओए खड़ जा, अपने ही घोड़े पजाई जाना, मेरी भी गल सुन ले। ओए मैं तो तेनू ये दसन आया सी कि अपने पिंड ना बहुत बड़ा प्रोग्राम होना है। कुलदीप मानक दा अखाड़ा लगना है जब मान साहब नहीं आना है? ओए ना ना, ना कुलदीप ने आना है ना मान साहब ने आना है, चाहे तुम मंत्री साहब ने भाषण देने आना है, भाषण है। मंत्री साहब ते आपा उत्थे दोनों दा की काम? ओ चल शुगल मेला ही सही, और उत्थे आपा मूंगी बीजनी है, जल्दी कर। ओ नहीं नहीं, मेनू बहुत काम है, मैं नहीं जा सकता। घर केड़ा भजा चला, जल्दी आ चलिए, तेरे नाल तेरा तीर पाई है, छेती कर। अरे यार पीए साहब हले तक नहीं आए। तू फिकर ना कर, तू देखया नहीं आउंदे हुणे आ, मेरी हुणे फोन ते गल हुई नाल। अच्छा अच्छा, तू मेरा यकीन कर, ले आगे पीए साहब, आगे फिकर करदा जी तू। पिंड वालियो, पहला तो मैं तुहाडे ते अपने वालों पीए साहब दा इत्थे आउण ते धन्नवाद करदा हां। ज्यादा समा ना लैंदा होया पीए साहब नूं बेनती करदा कि वह इत्थे आउण ते अपने विचार साडे नाल सांझे करन। आओ पीए साहब। लगदा सुनिया नहीं। इत्थे जी, इत्थे इत्थे बैठे बजुर्ग ते मेरे नौजवान वीर सारिआं नूं मेरे वल्लों प्यार भरी सति श्री अकाल। असी धन्नवादी हाँ आप सब दे, तुहाडे आशीर्वाद सदका ही अज असी इस पोजिशन ते पहुंचे हाँ के तुहाडियां समस्यावां नूं हल कर सकीए। असी जनता लई बहुत कुर्बानियां कीतियां ने, असी जनता लई जेलां तक कट्टियां। असी जनता लई ਇਥੋਂ ਤੱਕ ਆਪਣੇ ਸਿਰ ਤੱਕ ਪੜਵਾਏ ਨੇ। ਓਏ ਲੋਕਾਂ ਦੀਆਂ ਧੀਆਂ ਭੈਣਾਂ, ਅੱਜ ਅਸੀਂ ਇਸ ਕਾਬਲ ਹੋ ਚੁੱਕੇ ਹਾਂ ਕਿ ਤੁਹਾਡੇ ਲੋਕਾਂ ਦੇ ਕੰਮ ਆ ਸਕੀਏ। ਪੀਏ ਸਾਹਿਬ, ਮੰਤਰੀ ਸਾਹਿਬ ਬਾਰੇ ਵੀ ਚਾਨਣਾ ਪਾ ਦਿਓ, ਕਿਉਂ ਨਹੀਂ ਆਇਓ? ਓਏ ਕੀ ਕਹਿ ਰਹੇ ਹਾਂ? ਪਿਆਰੇ ਪਿੰਡ ਵਾਲਿਓ, ਦਰਅਸਲ ਗੱਲ ਇਹ ਹੈ ਕਿ ਮੰਤਰੀ ਸਾਹਿਬ ਨੇ ਇੱਥੇ ਆਪ ਆਉਣਾ ਸੀ ਤੁਹਾਡੇ ਰੂਬਰੂ ਹੋਣ ਲਈ, ਪਰ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਇਸ ਲਈ ਉਹ ਨਹੀਂ ਆ ਸਕੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਕਦੇ ਝੂਠ ਨਹੀਂ ਬੋਲਦਾ, ਅਸਲੀ ਗੱਲ ਇਹ ਹੈ ਕਿ ਅੱਜ ਉਹਨਾਂ ਦੀ ਤਰੀਕ ਸੀ ਕੋਰਟ 'ਚ, ਇੰਨਾ ਓਪੋਜੀਸ਼ਨ ਵਾਲੇ ਨੇ ਸਾਡਾ ਜੀਣਾ ਹਰਾਮ ਕਰ ਰੱਖਿਆ। ਪੀਏ ਸਾਹਿਬ ਕਦੇ ਤਾਂ ਸੱਚ ਬੋਲਿਆ ਕਰੋ। ਮੈਂ ਕੀ ਝੂਠ ਬੋਲਦਾ? ਅੱਜ ਐਤਵਾਰ ਹੈ, ਐਤਵਾਰ ਨੂੰ ਦੁਨੀਆ ਦੀਆਂ ਸਾਰੀਆਂ ਕੁੱਤਾਂ ਬੰਦ ਹੁੰਦੀਆਂ ਨੇ। ਚਲੋ ਪਹਿਤੇ ਪਰਦੇ ਪਾਓ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਜਨਤਾ ਅੱਗੇ ਬੇਨਤੀ ਕਰਦਾ ਹਾਂ। ਮੈਂ ਤਾਂ ਡੰਗਰਾਂ ਨੂੰ ਪੱਠੇ ਪਾਣੇ ਸੀ, ਮੈਂ ਲੇਟ ਹੋ ਗਿਆ। ਮੈਨੂੰ ਫੇਰ ਕੋ ਟੁੱਕ, ਮੈਂ ਚੱਲਦਾ।
ਕੈਂਚੀ ਦੀ ਕਾਮਯਾਬੀ, ਸਾਰੇ ਪਿੰਡ ਦੀ ਕਾਮਯਾਬੀ। ਇਹਦੇ ਨਾਲ ਹੀ ਮੈਂ ਆਪ ਸਭ ਤੋਂ ਇਜਾਜ਼ਤ ਚਾਹੁੰਦਾ ਹਾਂ। ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੱਗੇ ਆੜਤੀ ਆ ਗਿਆ ਪੈਸੇ ਦੇਣ। ਪਿੰਦੇ ਪੁੱਤਰ, ਪਿੰਦੇ ਪੁੱਤਰ, ਪਿੰਦਿਆ ਆ ਜਾ ਵੀਰ, ਬਹਿ ਜਾ, ਪਿੰਦਾ ਆਉਂਦਾ ਹੀ ਹੋਣਾ। ਭੈਣ ਜੀ ਪਿੰਦੇ ਨੂੰ ਬੁਲਾ ਦੋ, ਮੈਂ ਜਲਦੀ। ਮੈਂ ਹੁਣੇ ਬੁਲਾਉਣੀ ਆ। ਭੀਖੂ ਵੇ, ਭੀਖੂਆ ਵੇ, ਕਿੱਥੇ ਮਰ ਗਿਆ, ਸੁਣਦਾ ਨੀ। ਓ ਬੀਬੀ ਜੀ, ਜਿਉਂਦਾ ਜੀ, ਮੈਂ ਜਿਉਂਦਾ ਬੀਬੀ ਜੀ। ਹਾਂਜੀ ਦੱਸੋ, ਦੱਸੋ ਬੀਬੀ ਜੀ। ਭੀਖੂਆ ਆਪਣਾ ਪਿੰਦਾ ਕਿੱਥੇ? ਉਹ ਤਾਂ ਜੀ ਡੰਗਰਾਂ ਨੂੰ ਪੱਠੇ ਪਾਏ ਜਾਂਦਾ ਜੀ। ਕੀ ਮੱਝਾਂ ਨੂੰ ਪੱਠੇ ਪਿੰਦਾ ਪਾ ਰਿਹਾ? ਲੈ ਦੇਖ ਲੈ ਵੀਰਾ, ਉਹਨੂੰ ਕਿੰਨੀ ਵਾਰੀ ਕਿਹਾ ਵੀ ਤੂੰ ਕੰਮ ਨੂੰ ਹੱਥ ਨਾ ਲਾਇਆ ਕਰ, ਪਰ ਕਿੱਥੇ, ਉਹ ਤਾਂ ਮੰਨਦਾ ਹੀ ਨਹੀਂ, ਸਾਰਾ ਦਿਨ ਕੰਮ 'ਚ ਲੱਗਿਆ ਰਹਿੰਦਾ। ਬਲਾਈ ਬੀਬਾ ਮੁੰਡਾ ਜੀ, ਆਪਣਾ ਭੀਖੂ। ਹਾਂ ਜੀ। ਤੂੰ ਐਂ ਕਰ, ਜਾ ਪਿੰਦੇ ਨੂੰ ਬੁਲਾ ਕੇ ਲਿਆ, ਕਹੀਂ ਵੀ ਆੜਤੀ ਆਇਆ। ਲਓ ਜੀ, ਮੈਂ ਹੁਣੇ ਗਿਆ ਤੇ ਹੁਣੇ ਬੁਲਾ ਕੇ ਲਿਆਇਆ। ਜਾ ਬੈਠ ਜਾ ਕੇਰਾਂ ਗਰਮ ਦੇਣੇ। ਓਏ ਪਿੰਦੇ ਪੁੱਤ, ਆੜਤੀਆ ਤੈਨੂੰ ਮਿਲਣ ਆਇਆ। ਆੜਤੀਆ? ਆੜਤੀਆ? ਹਾਂ ਜ਼ਰੂਰ, ਪੈਸੇ ਲੈ ਕੇ ਆਇਆ ਹੋਊਗਾ। ਹੁਣ ਮੈਂ ਮਾਂ ਪਿਓ ਦੀ ਬਰਸੀ ਮਨਾ ਸਕਾਂਗਾ ਤੇ ਗੁਰਦੁਆਰੇ ਲੰਗਰ ਲਵਾਉਂਗਾ। ਚੱਲ ਲੈ ਭਾਜੀ, ਆਏ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਪੁੱਤ, ਆ ਬਹਿ ਜਾ, ਬਹਿ ਜਾ, ਆ ਜਾ ਪਿੰਦੇ, ਬਹਿ ਜਾ, ਬਹਿ ਜਾ। ਤੈਨੂੰ ਵੇਖ ਕੇ ਤਾਂ ਤੇਰੇ ਮਰਹੂਮ ਬਾਪ ਦੀ ਯਾਦ ਤਾਜ਼ਾ ਹੋ ਜਾਂਦੀ ਹੈ ਪੁੱਤ। ਬਹੁਤ ਪੱਕੀ ਯਾਰੀ ਸੀ ਸਾਡੀ, ਉਹਨੇ ਬਹੁਤ ਅਹਿਸਾਨ ਕੀਤੇ ਨੇ ਮੇਰੇ ਤੇ। ਮੈਂ ਤਾਂ ਇੱਕ ਜ਼ਿੰਮੇਵਾਰੀ ਨਿਭਾਉਣ ਆ ਜਾਂਦਾ। ਆ ਫੜ ਪੈਸੇ, ਇਹ ਤੇਰੇ ਖੂਨ ਪਸੀਨੇ ਦੀ ਕਮਾਈ ਹੈ। ਚੰਗਾ ਪੁੱਤਰ, ਸੰਭਾਲ ਕੇ ਰੱਖੀ ਇਹਨਾਂ ਨੂੰ। ਲੈ ਪੁੱਤ, ਲੈ ਪੈਸੇ ਮੈਨੂੰ ਫੜਾ ਦੇ, ਮੈਂ ਸਾਂਭ ਕੇ ਰੱਖਦੀ ਹਾਂ। ਲਿਆ ਮੇਰਾ ਪੁੱਤ। ਮਾਤਾ ਜੀ, ਮੈਂ ਪੈਸੇ ਨਹੀਂ ਦੇ ਸਕਦਾ। ਲੈ ਜਾਣਿਆ, ਤੈਨੂੰ ਕਿਹਾ ਨਾ ਪੈਸੇ ਫੜਾ ਦੇ। ਨਹੀਂ ਨਹੀਂ ਮਾਤਾ ਜੀ, ਮੈਂ ਪੈਸੇ ਤੁਹਾਨੂੰ ਨਹੀਂ ਦੇ ਸਕਦਾ ਮਾਤਾ ਜੀ। ਪੈਸੇ ਮੇਰੇ ਮਾਂ ਪਿਓ ਦੀ ਬਰਸੀ ਤੇ ਲੰਗਰ ਲਾਉਣ ਵਾਸਤੇ ਹਨ। ਤੂੰ ਚੁੱਪ ਚਾਪ ਪੈਸੇ ਫੜਾ ਦੇ, ਕਿਉਂ ਕਮਰੀਆਂ ਮਾਰ ਦੇ? ਨਹੀਂ ਨਹੀਂ ਪੈਸੇ ਨਹੀਂ ਦੇ ਸਕਦਾ। ਓਏ ਮੁਸ ਮਰੋੜ ਕੇ ਨਾ ਪੁੱਤ, ਨਾ ਇੰਜ ਨਾ ਕਰ, ਜੋ ਪਹਿਨੇ ਗਿਆ ਹੈ ਉਹਦੇ ਤੇ ਅਮਲ ਕਰ। ਓਏ ਗੁਰਦੁਆਰਿਆਂ 'ਚ ਲੰਗਰ ਲਾਉਣ ਦਾ ਕੀ ਫਾਇਦਾ, ਇਹ ਤਾਂ ਮਨ ਦਾ ਵਹਿਮ ਹੈ। ਉਹ ਕਿਤੇ ਮੁਰਦੇ ਵੀ ਰੋਟੀਆਂ ਖਾਂਦੇ ਹੁੰਦੇ ਨੇ। ਨਾ ਭਾਣਜੇ ਨਾ, ਪੈਸੇ ਭੈਣ ਨੂੰ ਦੇ ਦੇ। ਨਹੀਂ ਨਹੀਂ ਮਾਤਾ ਜੀ, ਉਹ ਪੈਸੇ ਮੈਂ ਤੁਹਾਨੂੰ ਨਹੀਂ ਦੇ ਸਕਦਾ। ਇਹਨਾਂ ਪੈਸਿਆਂ 'ਤੇ ਤੁਹਾਡਾ ਕੋਈ ਹੱਕ ਨਹੀਂ। ਮਾਮਾ ਜੀ, ਮੈਂ ਤੁਹਾਡੀ ਅੱਜ ਤੱਕ ਹਰ ਗੱਲ ਮੰਨੀ ਹੈ, ਤੁਹਾਡਾ ਹਰ ਕੰਮ ਕੀਤਾ ਜਿਹੜਾ ਤੁਸੀਂ ਮੈਨੂੰ ਕਿਹਾ। ਪੈਸੇ ਤਾਂ ਮੈਨੂੰ ਮੇਰੇ ਬਾਬਾ ਵਡਭਾਗ ਸਿੰਘ ਜੀ ਨੇ ਮੇਰੇ ਮਾਪਿਆਂ ਦੀ ਬਰਸੀ ਤੇ ਲੰਗਰ ਲਾਉਣ ਵਾਸਤੇ ਭੇਜੇ ਹਨ। ਇਹਨਾਂ ਪੈਸਿਆਂ ਤੇ ਤੁਹਾਡਾ ਕੋਈ ਹੱਕ ਨਹੀਂ। ਓਏ ਕੁੱਤਿਆ, ਤੈਨੂੰ ਵੀ ਨਹੀਂ ਜਾਣਦਾ, ਪਰ ਸਾਡੀ ਦਿਆ ਦੇ, ਅਸੀਂ ਹਜੇ ਤੱਕ ਤੇਰੇ ਸਾਹਾਂ ਦੀ ਦੌੜ ਤੋੜੀ ਨਹੀਂ ਤੇ ਤੂੰ ਮਾਂ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਰਿਹਾ ਕੰਬਖਤਾ। ਜੱਗੇ ਵੀਰ ਜੀ, ਤੁਸੀਂ ਜੋ ਮਰਜ਼ੀ ਕਰ ਲਓ, ਪੈਸੇ ਤੁਹਾਨੂੰ ਨਹੀਂ ਦੇ ਸਕਦਾ। ਮੈਂ ਤੁਹਾਡੇ ਪੈਰੀ ਪੈਣਾ, ਮੈਂ ਤੁਹਾਡੇ ਕੋਲ ਤੱਕ ਰਗੜਦਾ। ਜੱਗੇ ਵੀਰ ਜੀ, ਪੈਸੇ ਮਾਪਿਆਂ ਦੀ ਮਰਜ਼ੀ ਵਾਸਤੇ ਮੇਰੇ ਕੋਲ ਰਹਿਣ ਦਿਆ। ਓਏ ਜੱਗਿਆ, ਕਿਉਂ ਆਪਣਾ ਟਾਈਮ ਬਰਬਾਦ ਕਰ ਰਿਹਾ ਹੈ? ਇਹਦੇ ਨਾਲ ਉਸੇ ਭਾਸ਼ਾ 'ਚ ਗੱਲ ਕਰ ਜੋ ਇਹਨੂੰ ਸਮਝ ਆਉਂਦੀ ਹੈ। ਕੁੱਤਿਆ, ਲਿਆ ਪੈਸੇ ਮਾਂ ਨੂੰ ਦੇ ਦੇ। ਨਹੀਂ ਨਹੀਂ ਜੱਗੇ ਵੀਰ, ਚਲੋ ਸੱਚੇ ਪਾਤਸ਼ਾਹ ਕੀ ਕੀਤਾ ਮੇਰੇ ਨਾਲ। ਬਾਬਾ ਸਾਹਿਬ ਸਭ ਕੁਝ ਸਾਜਾ।
ਸੋਡੀ ਪਾਤਸ਼ਾਹ ਤੈਨੂੰ ਮੰਨਣ ਵਾਲਿਆਂ ਨੂੰ ਤਾਂ ਤੱਤੀ ਹਵਾ ਵੀ ਨਹੀਂ ਲੱਗਦੀ, ਤਾਂ ਮੇਰੀ ਜ਼ਿੰਦਗੀ ਵਿੱਚ ਇਹ ਕਹਿਰ ਕਿਉਂ? ਸੱਚੇ ਪਾਤਸ਼ਾਹ ਮੈਂ ਤਾਂ ਲੋਕਾਂ ਕੋਲੋਂ ਸੁਣਿਆ ਹੈ ਕਿ ਤੇਰੇ ਘਰ ਦੇਰ ਹਨੇਰ ਨਹੀਂ, ਪਰ ਮੇਰੀ ਜ਼ਿੰਦਗੀ ਵਿੱਚ ਤਾਂ ਹਨੇਰ ਹੈ, ਮੈਂ ਨਹੀਂ ਜੀ ਸਕਦਾ। ਬਸ ਪੁੱਤਰਾ ਬਸ, ਰੋ ਨਾ ਪੁੱਤਰਾ ਰੋ ਨਾ, ਜਿਹਦੇ ਜਿੰਨੀ ਲਿਖੀ ਹੁੰਦੀ ਹੈ ਉਹ ਉਹਨੇ ਸਾਹ ਲੈ ਲੈਂਦਾ ਪੁੱਤਰਾ, ਰੱਬ ਕਿਸੇ ਦਾ ਦੁਸ਼ਮਣ ਨਹੀਂ ਹੈ ਮੇਰੇ ਪੁੱਤਰਾ ਨਾ। ਤੇ ਫਿਰ ਬਾਬਾ ਜੀ ਦਾ ਡੇਰਾ ਤਾਂ ਜ਼ਿੰਦਗੀਆਂ ਦੇ ਜਾਣਦਾ ਮੇਰੇ ਪੁੱਤਰਾ, ਲੈ ਨਹੀਂ ਜਾਣਦਾ। ਤੂੰ ਹੌਸਲਾ ਰੱਖ ਤੇ ਰੋ ਨਾ ਮੇਰੇ ਪੁੱਤਰ, ਬਸ ਉਸ ਮੈੜੀ ਵਾਲੇ ਉੱਪਰ ਭਰੋਸਾ ਰੱਖ ਪੁੱਤਰਾ, ਤੇ ਇਸ ਕਾਲੇ ਹਨੇਰੇ ਵਿੱਚੋਂ ਰੋਸ਼ਨੀ ਲੱਭ ਪੁੱਤਰਾ, ਰੋਸ਼ਨੀ ਲੱਭ। ਆਲਾ ਫੜ ਪੈਸੇ ਲੈ ਮੇਰਾ ਪੁੱਤਰ, ਲੈ ਲੈ, ਤੂੰ ਸਰਦਾਰ ਤੇ ਸਰਦਾਰਨੀ ਜੀ ਦੀ ਬਸੀ ਮਨਾ ਲੈ ਮੇਰੇ ਪੁੱਤਰ, ਮਨਾ ਲੈ। ਪਰ ਪੇਕੂ ਚਾਚਾ, ਹਾਂ ਪੈਸੇ ਤਾਂ ਤੁਸੀਂ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਜਾਣ ਵਾਸਤੇ ਰੱਖੇ ਸਨ, ਤੇ ਆਪਾਂ ਡੇਰੇ ਕਿਵੇਂ ਜਾਵਾਂਗੇ? ਓਏ ਕਮਲਿਆ, ਡੇਰੇ ਕਿਵੇਂ ਜਾਵਾਂਗੇ? ਓਏ ਡੇਰੇ ਵਾਲੇ ਉੱਤੇ ਹੀ ਛੱਡ ਦੇ ਪੁੱਤਰਾ, ਉਹ ਕੋਈ ਨਾ ਕੋਈ ਰਸਤਾ ਕੱਢ ਦੂਗਾ, ਰਸਤਾ ਕੱਢ ਦੂਗਾ ਕੋਈ। ਕਿਵੇਂ ਕੱਢ ਦੂਗਾ? ਓਏ ਮੇਰੇ ਪੁੱਤ, ਤੂੰ ਕਮਲਾ ਕਮਲਾ, ਜਿਵੇਂ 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 ਆ ਬਰਸੀ ਵਾਸਤੇ ਪੈਸੇ ਦਿੱਤੇ ਨੇ ਨਾ, ਉਵੇਂ ਹੀ ਕੋਈ ਰਸਤਾ ਕੱਢ ਦੂਗਾ। ਓ ਖਾਓ ਪੀਓ ਐਸ ਕਰੋ ਮਿੱਤਰੋ, ਪਰ ਦਿਲ ਕਦੇ ਚੱਕੇ ਦਾ ਤੇ ਖਾਇਓ ਨਾ। ਓ ਸਹੀ ਕਿਹਾ ਹੀ ਚੱਕਿਆ, ਭਾਰੇ ਜਾਵਾਂ ਤੇਰੀ ਯਾਰੀ ਤੇ ਦਿਲਦਾਰੀ ਤੋਂ ਯਾਰਾ, ਜੇ ਜੇ ਜੱਟ ਨੂੰ ਜਾਨ ਵੀ ਵਾਰਨੀ ਪਵੇ ਨਾ ਤੇਰੇ ਵਾਸਤੇ, ਉਹ ਵੀ ਹੱਸ ਕੇ ਵਾਰ ਤੂੰ। ਉਹ ਬੋਲ, ਉਹ ਸਹੀ ਕਿਹਾ ਕਿੰਦਰ ਬਾਈ ਨੇ ਜੱਗਿਆ, ਤੇਰੇ ਪਿੱਛੇ ਬੰਦਾ ਮਾਰਨਾ ਤਾਂ ਕੀ, ਜੇ ਮਰਨਾ ਵੀ ਪੈ ਜੇ ਤਾਂ ਆਪਾਂ ਤਿਆਰ ਆ। ਜੇ ਕੋਈ ਹੈ ਹਿੱਟ ਲਿਸਟ ਵਿੱਚ ਤੇਰੇ ਵਾਸਤੇ ਇੱਕ ਬੰਦਾ ਦਾ ਕੀ, ਪੂਰੇ ਪਿੰਡ ਨੂੰ ਫੂਕ ਦਾਂਗੇ। ਬੰਦਾ ਤਾਂ ਮਾਰਨਾ ਹੀ ਆ, ਪਰ ਅਜੇ ਥੋੜਾ ਟਾਈਮ ਬਾਕੀ ਹੈ। ਰਹੀ ਗੱਲ ਪਿੰਡ ਦੀ, ਐਸੀ ਦੀ ਤੈਸੀ ਖੰਗੜ ਵਾਲੇ ਦੀ। ਉਹ ਜੱਗਿਆ, ਸਿਆਣੇ ਕਹਿੰਦੇ ਨੇ ਜਿਹੜਾ ਕੰਮ ਕੱਲ ਕਰਨਾ ਉਹ ਅੱਜ ਕਰ, ਕੱਲ ਕਰੇ ਸੋ ਅੱਜ ਕਰ। ਓਏ ਕਾਲੀਏ ਨਵੀਂ ਖਰੀਦੀ ਆ ਓਏ, ਓਏ ਨਾਲੇ ਤਾਂ ਇਹਦੀ ਪ੍ਰੈਕਟਿਸ ਹੋ ਜੂ। ਓ ਨਾਲੇ ਦੋ ਗੋਲੀਆਂ ਹਿੱਕ ਚ ਧਾਣ ਦਵਾਂਗੇ ਯਾਰਾ, ਬੋਲ। ਓ ਹਿੱਕ ਚ ਗੋਲੀ ਖਾਣ ਵਾਲਿਆਂ ਦੀ ਗਿਣਤੀ ਸ਼ਹੀਦਾਂ ਚ ਹੋ ਜਾਂਦੀ ਆ, ਆਪਾਂ ਕੋਈ ਐਸੀ ਗਲਤੀ ਨੀ ਕਰਨੀ। ਤੁਸੀਂ ਤਾਂ ਸੁਣਿਆ ਹੀ ਹੋਵੇਗਾ, ਕਰੋ ਕੁਛ ਐਸਾ ਸਭ ਵੀ ਮਰ ਜਾ ਤੇ ਲਾਠੀ ਵੀ ਨਾ ਟੁੱਟੇ। ਸੌਰੀ ਦਿਆ ਪੀਤੀ ਅਸਾਂ ਨੇ, ਦੱਸਾਂ ਤੈਨੂੰ ਚੜਾ ਫਿਰਦਾ। ਦੇਖੋ ਜੀ, ਮੈਨੂੰ ਜਿੰਨਾ ਮਰਜ਼ੀ ਕੱਟ ਲਓ, ਪਰ ਮੈਨੂੰ ਗਾਲ ਨਾ ਕੱਢਿਆ ਜੇ, ਮੈਂ ਜੱਗੇ ਦਾ ਵੱਡਾ ਵੀਰ ਹਾਂ। ਕਿਉਂ ਜੱਗਿਆ, ਇਹ ਤੇਰਾ ਭਾਈ ਆ, ਮੇਰੇ ਦੋਸਤਾਂ ਨਾਲ ਬਸ ਰੁਕੀ ਨਾ ਪੇਸ਼ ਹੋਣਾ ਕੁੱਤਿਆ, ਮਹਿਮਾਨਾਂ ਨਾਲ ਇਸ ਤਰ੍ਹਾਂ ਗੱਲ ਕਰੀਦੀ ਆ, ਮੰਗ ਮੈਂ ਵੀ ਇਹਨਾਂ ਤੋਂ। ਵੀਰ ਜੀ, ਮੈਨੂੰ ਮਾਫ ਕਰ ਦਿਓ ਵੀਰ ਜੀ, ਗਲਤੀ ਹੋ ਗਈ ਮੇਰੇ ਤੋਂ। ਛੱਡ ਜੱਗਿਆ, ਜਾ ਤੈਨੂੰ ਜਾ, ਰੋਟੀ ਲੈ ਕੇ ਆ ਜਾ, ਸਾਰਾ ਮੂਡ ਹੀ ਖਰਾਬ ਕਰ ਦਿੱਤਾ। ਮੇਰਾ ਜੀਵਨ ਸਫਲ ਬਣਾ ਤਨ ਪਿੰਦੇ ਪਿੰਦੇ ਪੁੱਤ, ਉੱਠ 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 ਉੱਠ, ਕਿੱਥੇ ਚੱਲੀ ਜਾ? ਓ ਚੱਲ ਚੱਲੀਏ, ਉੱਠ। ਓ ਇਹਨੂੰ ਕਿੱਥੇ ਲਈ ਜਾਣਾ, ਸਿੱਟ ਇਹਨੂੰ ਇੱਥੇ। ਓ ਇਹ ਖੜਾ ਹੋ, ਚੱਲ ਚੱਲੀਏ, ਚੱਲ ਉੱਧਰ ਉੱਧਰ, ਚੱਲ ਚੱਲ ਉੱਧਰ ਨੂੰ। ਆ ਲੈ ਬਈ ਪਿੰਦੇ, ਆ ਫੜ ਕੱਪੜੇ ਤੇ ਜੁੱਤੀ। ਭੇਖੋ ਚਾਚਾ, ਆ ਨਵੇਂ ਕੱਪੜੇ ਤੇ ਜੁੱਤੀ ਕਿਸ ਖੁਸ਼ੀ ਵਿੱਚ? ਓਏ ਪੁੱਤਰਾ, ਇਹ ਖੁਸ਼ੀ ਦੀ ਸੌਗਾਤ ਤਾਂ ਮੈਨੂੰ ਕਈ ਸਾਲਾਂ ਬਾਅਦ ਮਿਲੀ ਹੈ। ਓਏ ਕੱਲ ਨੂੰ ਸਰਦਾਰ ਜੀ ਦਾ ਸੁਪਨਾ ਪੂਰਾ ਹੋ ਰਿਹਾ ਪੁੱਤਰਾ। ਚਾਚਾ ਕਿਹੜਾ ਸੁਪਨਾ, ਆ ਤੂੰ ਕੀ ਬੁਝਾਰਤਾ ਜੀ ਪਾਈ ਜਾਂਦਾ? ਓਏ ਪੁੱਤਰਾ, ਕੱਲ ਤੂੰ 25 ਸਾਲ ਦਾ ਹੋ ਰਿਹਾ, ਸਰਦਾਰ ਜੀ ਦੀ ਵਸੀਅਤ ਦੇ ਮੁਤਾਬਿਕ ਪੂਰੀ ਜ਼ਮੀਨ ਜਾਇਦਾਦ ਦਾ ਤੂੰ ਕੱਲਾ ਮਾਲਿਕ। ਓਏ ਹੁਣ ਨਾ ਤੂੰ ਕਿਸੇ ਨੂੰ ਕੁਛ ਪੁੱਛਣਾ ਹੈ, ਨਾ ਕਿਸੇ ਨੂੰ ਕੁਛ ਦੱਸਣਾ ਹੈ, ਤੂੰ ਆਪਣੇ ਫੈਸਲੇ ਆਪ ਕਰ ਸਕਦਾ ਯਾਰ। ਪਿੰਡ ਵਾਸੀਓ, ਪ੍ਰੀਤਮ ਸਿੰਘ ਦੀ ਵਸੀਅਤ ਦੇ ਮੁਤਾਬਿਕ ਉਪਿੰਦਰ ਹੀ ਪ੍ਰੀਤਮ ਸਿੰਘ ਦੀ ਜਾਇਦਾਦ ਦਾ ਅਸਲੀ ਵਾਰਿਸ ਹੈ, ਪਰ ਨਾਲ ਦੇ 30 ਕਿੱਲੇ ਜ਼ਮੀਨ ਇਸ ਦੀ ਭੈਣ ਸਿਮਰਨ ਦੇ ਨਾਂ ਕੀਤੀ ਜਾਂਦੀ ਹੈ।
ਇਹਨਾਂ ਦੋਨਾਂ ਭੈਣ ਭਰਾਵਾਂ ਤੋਂ ਇਲਾਵਾ ਕਿਸੇ ਬੰਦੇ ਦਾ ਇਹਨਾਂ ਦੀ ਜ਼ਮੀਨ 'ਤੇ ਕੋਈ ਹੱਕ ਨਹੀਂ ਹੋਵੇਗਾ। ਪਰ ਹਾਂ, ਜੇ ਭੁਪਿੰਦਰ ਚਾਹਵੇ ਤਾਂ ਬਗੈਰ ਕਿਸੇ ਜ਼ੋਰ ਜ਼ਬਰਦਸਤੀ ਦੇ ਆਪਣੀ ਅਤੇ ਆਪਣੀ ਭੈਣ ਦੀ ਪੂਰੀ ਪ੍ਰੋਪਰਟੀ ਕਿਸੇ ਦੇ ਨਾਂ ਵੀ ਕਰ ਸਕਦਾ ਹੈ। ਸਿਮਰਨ ਨੂੰ 30% ਹਿੱਸਾ ਦੇਣ ਵਿੱਚ ਵੀ ਭੁਪਿੰਦਰ ਦੀ ਰਜ਼ਾਮੰਦੀ ਲਾਜ਼ਮੀ ਹੋਵੇਗੀ। ਸਭ ਨੇ ਠੀਕ ਤਰ੍ਹਾਂ ਮੇਰੀ ਗੱਲ ਸੁਣ ਲਈ ਹੈ। ਵਧਾਈਆਂ ਹੋਣ ਭੁਪਿੰਦਰ ਜੀ, ਲਓ ਇਹਨਾਂ ਕਾਗਜ਼ਾਤ 'ਤੇ ਸਾਈਨ ਕਰੋ। ਭਿੰਦੇ ਠਹਿਰ ਜਾ ਪੁੱਤ, ਠਹਿਰ ਜਾ। ਪਹਿਲਾਂ ਦੋਏ ਹੱਥ ਜੋੜ ਕੇ ਵੱਡ ਵਡੇਰਿਆਂ ਨੂੰ ਧਿਆ ਲੈ, ਦੋਏ ਪੈਰਾਂ 'ਤੇ ਖੜਾ ਹੋ ਜਾ। ਉਹ ਉੱਪਰੋਂ ਕਿੰਨੇ ਖੁਸ਼ ਹੁੰਦੇ ਹੋਣਗੇ ਅੱਜ। ਲਓ ਜੀ, ਇੱਥੇ ਸਾਈਨ ਕਰ। ਜੈ ਬਾਬਾ ਵਡਭਾਗ ਸਿੰਘ ਜੀ ਦੀ। ਓਏ ਪਾਂਡੇ, ਮੂੰਹ ਮਿੱਠਾ ਕਰਨ ਦੀ ਤਿਆਰੀ ਕਰ। ਬੱਕਰਾ ਬਲੀ ਦੇ ਕਾਬਲ ਹੋ ਗਿਆ, ਪਰ ਧਿਆਨ ਰੱਖੀ, ਕਿਸੇ ਨੂੰ ਸ਼ੱਕ ਨਹੀਂ ਪੈਣਾ ਚਾਹੀਦਾ। ਮਾਮਾ, ਮੈਂ ਤਾਂ ਸੋਚਦਾ ਸੀ ਦੁਨੀਆ ਦਾ ਸਭ ਤੋਂ ਕਮੀਨਾ ਮਾਮਾ ਸ਼ੁਕਨੀ ਸੀ, ਪਰ ਤੈਂ ਤਾਂ ਉਹਨੂੰ ਵੀ ਪਿੱਛੇ ਛੱਡਤਾ। ਤੂੰ ਚਿੰਤਾ ਨਾ ਕਰ, ਸਾਰਾ ਕੁਝ ਪਲਾਨ ਦੇ ਮੁਤਾਬਕ ਚੱਲ ਰਿਹਾ। ਤੂੰ ਬਸ ਜ਼ਮੀਨ ਜਾਇਦਾਦ ਸਾਂਭਣ ਦੀ ਤਿਆਰੀ ਕਰ। ਖੁਸ਼ ਕੀਤਾ ਭਾਣਜੇ, ਲੈ ਲੱਡੂ ਖਾ। ਓਏ, ਤੁਸੀਂ ਦੋਵੇਂ ਮਾਮਾ ਭਾਣਜਾ ਇੱਥੇ ਖੜੇ ਲੱਡੂ ਖਾਈ ਜਾਇਓ। ਉਧਰ ਮੈਨੂੰ ਸਾਰਾ ਕੁਝ ਹੱਥੋਂ ਨਿਕਲਦਾ ਦਿਖਾਈ ਦਿੰਦਾ। ਵੇ ਪੁੱਤ, ਜੇ ਛੇਤੀ ਕੁਝ ਨਾ ਕੀਤਾ ਗਿਆ ਨਾ। ਤੂੰ ਚਿੰਤਾ ਨਾ ਕਰ, ਅਸੀਂ ਸਭ ਕੁਝ ਸੋਚ ਲਿਆ। ਤੂੰ ਜਾ ਮਹਿਮਾਨਾਂ ਨੂੰ ਸੰਭਾਲ, ਪਰ ਹਾਂ, ਧਿਆਨ ਨਾਲ, ਕਿਸੇ ਨੂੰ ਸਾਡੇ ਤੇ ਸ਼ੱਕ ਨਹੀਂ ਪੈਣਾ ਚਾਹੀਦਾ। ਤੂੰ ਜਾ। ਚੰਗਾ ਵੀਰਾ, ਧਿਆਨ ਨਾਲ ਪੁੱਤ। ਹਾਂ ਹਾਂ, ਚੰਗਾ, ਮੈਂ ਜਾਂਦੀ। ਲੱਡੂ ਖਾ। ਵੀਰਾ, ਮਾਂ ਪਿਓ ਤੋਂ ਬਾਅਦ ਭਰਾ ਦਾ ਹੱਕ ਹੁੰਦਾ ਹੈ ਕਿ ਉਹ ਉਸ ਦੇ ਦੁੱਖ ਸੁੱਖ ਵੰਡਾਵੇ, ਪਰ ਵਿਆਹ ਤੋਂ ਬਾਅਦ ਤੂੰ ਕਦੇ ਮੈਨੂੰ ਮਿਲਣ ਤੱਕ ਨਹੀਂ ਆਇਆ। ਪਰ ਵੀਰਿਆ, ਤੇਰਾ ਵੀ ਕੀ ਕਸੂਰ ਹੈ? ਮਤਰੇਈ ਮਾਂ, ਭਰਾ ਤੇ ਮਾਮੇ ਨੇ ਸਾਡੇ ਸਾਰੇ ਹੱਕ ਖੋ ਲਏ ਨੇ। ਨੇ ਛਿੰਦੋ, ਕਿੱਥੇ ਮਰ ਗਈ ਤੂੰ? ਸਾਰਾ ਦਿਨ ਆਪਣੇ ਜੰਜਾਂ ਨੂੰ ਰੋਂਦੀ ਰਹਿੰਦੀ ਹੈ, ਹਰ ਵੇਲੇ ਪਿੱਟ ਸਿਆਪਾ ਪਾਈ ਰੱਖਦੀ ਹੈ, ਮਨਹੂਸ ਕਿਤਾਉਂਦੀ। ਉਹ ਕੀ ਹੋ ਗਿਆ ਤੈਨੂੰ? ਕਿਉਂ ਸਾਰਾ ਘਰ ਸਿਰ ਤੇ ਚੁੱਕਿਆ ਤੂੰ? ਕੁਝ ਤਰਸ ਖਾ ਇਸ ਗਰੀਬੜੀ ਤੇ। ਆਂਢੀਆਂ ਗਾਂਢੀਆਂ ਦਾ ਖਿਆਲ ਕਰ ਕੁਝ। ਕਿਉਂ ਉਹਨਾਂ ਦੇ ਕੰਨਾਂ ਦੇ ਪਰਦੇ ਪਾੜਨ ਲੱਗੀ ਹੈ ਤੂੰ? ਗੁਆਂਢੀਆਂ ਤੋਂ ਕੁਛ ਲੈ ਕੇ ਖਾਨੀ ਆ? ਵੱਡਾ ਆਇਆ ਗੁਆਂਢੀਆਂ ਵਾਲਾ, ਵਿਚੋਲਾ ਕਹਿੰਦਾ ਸੀ ਇਸ ਘਰੇ ਵਿਆਹ ਕਰ ਦੋ, ਤੁਹਾਡਾ ਦਾਜ ਨਾਲ ਘਰ ਭਰ ਦਾਂਗੇ। ਪਰ ਇਹਦੀ ਮਾਂ ਨੇ ਦਾਜ ਤਾਂ ਕੀ ਦੇਣਾ ਸੀ, ਇੱਕ ਫੁੱਟੀ ਕੌਟੀ ਵੀ ਨਹੀਂ ਹੱਥ ਤੇ ਧਰੀ। ਆਦਤ ਹੀ ਐਵੇਂ ਬੋਲਣ ਦੀ, ਦਿਲੋਂ ਨਾ ਲਾ ਇਹਦੀ ਗੱਲ। ਛਿੰਦੋ ਭੈਣ, ਤੇਰਾ ਵੀਰ ਵੀ ਆ ਗਿਆ। ਜਾ ਪੁੱਤ। ਬਿੰਦੇ ਵੀਰ। ਛਿੰਦੋ, ਰੋਣਾ ਮੇਰੀ ਭੈਣੇ, ਮੈਂ ਆ ਗਿਆ ਨਾ। ਹੁਣ ਤੂੰ ਕੀ ਪਤਾ ਕਰਨ ਆਇਆ ਵੀਰਿਆ, ਮਰ ਗਈਆਂ ਜਾਂ ਜਿੰਦੀਆਂ? ਨਾ ਮੇਰੀ ਭੈਣ, ਤੈਨੂੰ ਤਾਂ ਪਤਾ ਮੈਂ ਕਿੰਨਾ ਮਜਬੂਰ ਹਾਂ, ਪਰ ਹੁਣ ਸਾਰੀਆਂ ਮਜਬੂਰੀਆਂ ਖਤਮ ਹੋ ਚੁੱਕੀਆਂ ਨੇ। ਉਹ ਸੋਢੀ ਪਾਤਸ਼ਾਹ ਨੇ ਸਾਡੇ ਸਾਰੇ ਦੁੱਖ ਦੂਰ ਕਰ ਦਿੱਤੇ ਨੇ। ਵਸੀਅਤ ਦੇ ਮੁਤਾਬਕ ਸਾਰੀ ਜ਼ਮੀਨ ਜਾਇਦਾਦ ਆਪਣੇ ਦੋਨਾਂ ਦੇ ਨਾਮ। ਮੈਂ ਇਹੋ ਖੁਸ਼ਖਬਰੀ ਤੈਨੂੰ ਸੁਣਾਉਣਾ ਆ। ਹਾਂ ਭੈਣੇ। ਸਤਿ ਸ੍ਰੀ ਅਕਾਲ ਪਿੰਦੇ ਪੁੱਤਰ। ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਛੋਟੀ ਜੀ ਪੇਟਾ ਨਾ ਪੁੱਤ, ਕਬੂਲ ਕਰੋ ਜੀ। ਨਹੀਂ ਨਹੀਂ ਨਹੀਂ, ਅਸਾਂ ਨਹੀਂ ਲੈਣੇ ਇਹ। ਲੈ ਇੱਧਰ ਫੜਾ। ਜਿੰਦੋ ਪੁੱਤ, ਕੀ ਗੱਲ ਆਪਣੇ ਭਰਾ ਨੂੰ ਬਾਹਰੋਂ ਹੀ ਮੋੜ ਦੇਂਗੀ? ਤੈਨੂੰ ਨੂੰ ਠੰਡੇ ਕਮਰੇ 'ਚ ਬਿਠਾ। ਚਲੋ ਜਾਓ, ਤੁਸੀਂ ਖੋਏ ਵਾਲੀ ਬਰਫੀ ਲੈ ਕੇ ਆਓ, ਰਿਸ਼ਤੇਦਾਰ ਆਏ ਨੇ। ਜਾਓ ਜੀ। ਓਏ ਮੰਨ ਕੇ ਗੁਰਨਾਮ ਕੌਰ ਹੈ ਤੈਨੂੰ?
इन्नी छेती तक गिरगिट भी रंग नहीं बदलती। हाँ भाई बोल, सब पकड़ के निकल चुके ते फिर सपेरा भी तैयार है। पर याद रवे, थप्प नू पटारी च बंद नहीं करना, ओदा सिर कुचलना सिर। ओ सब हो जूगा, तू खाली बोल कदों ते किथे। कल शाम नू आ रहा ओ पिंड। बस जगया, हुण तू जश्न मनाउण दी तैयारी कर। ठीक है। देख पुत, जो भी करना सो समझ के करियो, देखी किते फांसी ना जाइए। केहो जइयां गल्लां करदियां पैणे, मेरा शिखाया होया पण जाए। तू चिंता ना कर, बस जदाद नू अंदर करन दी तैयारी कर। अब संग ना पुत, खा, खुल के खा, तेरा भाई घर है। एल मम्मी जी रोटी। पुत अपने भरा नू भी रोटी दे। हां रोटी दे इधर भी। आ लो वीर जी। हां डैडी जी तुसी। ओ नहीं पुत, बस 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 पुत, बस बस बा बा। खुश रह बेटा, खुश रह, खुश रह। देख पुत फोन की दा। मैं देखा। हेलो सरप्राइज छिंदो, तू की हाल ने तेरे? आज की करनी है की नाले माने तेनू किदा फोन चुको दे देता। बाकी सब ता ठीक है, पहला तुसी दसो, तुसी की वे हो? मैं बिल्कुल ठीक हां, मैं ता बस तेरी चिंता लगी रहंदी है। किमे कल्या रहंदी होगी ओथे मेरी जान? दाज ना मिलन दी वजह नाल मां की जातियां करदी होगी तेरे नाल। बस रब अगे यही अरदास करी दिया कि सब कुछ ठीक हो जावे, कोई दुख तकलीफ मेरी सिमरन नु छू भी ना सके। लगता है बाबा जी ने तोड़ी अरदास सुन ली है। हैं ओ किमे? ओ किमे? लो तुसी मम्मी नाल गल कर लो। ना तेरे जी जी ना भावना पुत, हुण मैनू तेरे घर वाली तो कोई शिकायत नहीं। मैं तो जो भी गलतियां हुई ने मैं हाथ जोड़ के माफी मांगदी हां। इहो जिहियां गल्लां करदियां मां, कदे मां बाप भी अपने बच्चों तो माफी मांगते ने? मां बाप तो अपने बच्चे नूं आशीर्वाद दिंदे ने। सानू तुहाडे तो कोई भी शिकायत नहीं। मेरी भी गल करा दिओ जी। तू भी आपदे साले नाल गल कर लै। सत श्री अकाल दिंदे। सत श्री अकाल जी। की हाल ने उत्थे? बाबा जी दी कृपा नाल सब ठीक है जी। बस बाबा जी इदां ही कृपा रखण। भाई जान ये दुबई है, दुबई यार टाइम की बहुत वैल्यू होती है। चलो आपकी गाड़ी तैयार है, चलो आ जाओ। चंगा जी, हुण मैनू काम है, मैं बाद विच फोन करांगा बेला होके। चंगा जी, ध्यान रखना जी अपना। हाँ जी चंगा जी, हुण मैं चलदा। हुण ही चलिया इन्नी छेती? हुणे तो तू आया पुत। हुण मैं डेरा साहब चलिया जी, डेरा साहब तो आंदा होया तुहाडा घर दाज नाल भर दूंगा जी। बस हुण मेरी भैन नूं कुछ ना कहा जे मासी जी। नहीं नहीं पुत्तर, सानू कुछ नहीं चाहिदा, पर जे कुछ देना तां अपनी भैन नूं देना। असीं किन्नी कु देर बैठे रहना, साडे वल्लों तां अपनी भैन नूं सोने दा महल बना के दे दे। ओ मन गए बे तैनू, सस बहु दे नाटक वेख वेख के हुण एक्टिंग भी वधिया करन लग पई है तू। चंगा जी हुण मैं चलदा। ओए तू इस वेले किथे जाएगा हुण? मैं सवेरे तेनू आप छड़ आवांगा पहली बस ते। नहीं जी एक्चुअली मैं सवेरे डेरा साहब 4 बजे पहुंचना थी ते बहुत लेट हो गया, बस इजाजत चाहना। चंगा भाई, दिल तो नहीं सी करदा, अगे जिवें तेरी मर्जी। अच्छा जी, जीवंदा रहो, जीवंदा जवानी मार। चंगा वीरे, खुश रह भैने। चंगा पुत, सत श्री अकाल। ਸਤਿਕਾਲ ਵੀਰ ਜੀ। ਸਤਿਕਾਲ ਵੀਰ ਜੀ, ਡੇਰਾ ਸਾਹਿਬ ਚੱਲੇ ਹੋ? ਹਾਂਜੀ ਮੈਂ ਡੇਰਾ ਸਾਹਿਬ ਹੀ ਚੱਲਿਆ। ਸਾਡੇ ਨਾਲ ਹੀ ਚੱਲ ਪਓ ਜੀ, ਆਪਣੀ ਗੱਡੀ ਹੈ, ਕਿਉਂਕਿ ਕਈ ਵਾਰ ਇੱਥੇ ਕੀ ਹੁੰਦਾ ਰਾਤ ਨੂੰ ਗੱਡੀ ਨਹੀਂ ਮਿਲਦੀ। ਅੱਛਾ ਆ ਜਾਓ ਸਾਡੇ ਨਾਲ ਹੀ ਬਹਿ ਜਾਓ। ਆ ਜਾਓ ਆ ਜਾਓ, ਕੋਈ ਨਹੀਂ, ਧੰਨਵਾਦ ਵੀਰ ਜੀ, ਆਪਣੀ ਗੱਡੀ ਹੈ, ਤੁਹਾਡਾ ਭਲਾ ਕਰੇ। ਆ ਕਿੱਥੇ ਲੈ ਕੇ ਆ ਗਏ ਮੈਨੂੰ ਤੁਸੀਂ? ਮਾਮਾ ਜੀ।
ਜੱਗੇ ਵੀਰਾ ਮਾਮਾ ਜੀ ਜੱਗੇ ਪਟਾ ਲੈ ਮਾਰ ਦੇਣਗੇ ਜੱਗੇ ਵੀਰਾ ਮਾਮਾ ਜੀ ਇਹਨਾਂ ਨੇ ਤੁਹਾਨੂੰ ਕਿਉਂ ਫੜਿਆ ਹੋਇਆ ਵੀਰਾ ਉਹ ਪੁੱਤ ਜੋ ਜਾਤੀਆਂ ਅਸੀਂ ਤੇਰੇ ਨਾਲ ਕੀਤੀਆਂ ਨਾ ਤੁਹਾਨੂੰ ਉਹਨਾਂ ਦੀ ਸਜ਼ਾ ਮਿਲ ਰਹੀ ਹੈ ਓਏ ਪਰ ਮੇਰੇ ਵੀਰ ਇਹ ਤਾਂ ਭਾਈ ਸਾਹਿਬ ਤੁਹਾਡੇ ਦੋਸਤ ਨੇ ਇਹਨਾਂ ਨੇ ਤੁਹਾਨੂੰ ਤੇ ਮਾਮਾ ਜੀ ਨੂੰ ਕਿਉਂ ਫੜਿਆ ਹੋਇਆ बदले एक कीमत देनी पवेगी अज मेरी आंखां खुल गईं वीरे अपने अपने हुंदे ने पराए पराए तू घबराना मेरे वीर इन्हां नूं जो चाहिदा है आपां इन्हां नूं सब कुछ दे देंगे कोई भी कीमत देने नूं तैयार हां मैं तुसी मेरे मामा जी ते मेरे जग्गे वीर नूं छड्ड दिओ तू इदां कर आ कागजां तेरा इक छोटी जी घुग्गी मार दे मार दे मार दे मार दे ओ छेती मार घुग्गी ते लै जा अपने परिवार नूं ਚੰਗਿਆ ਮਾਮਿਆ ਤੁਹਾਡਾ ਕੰਮ ਹੋ ਗਿਆ ਤੁਸੀਂ ਜਾਓ ਤਾਂ ਅਸੀਂ ਇਹਨੂੰ ਆਪੇ ਸੋਧ ਦਿੰਨੇ ਆ ਜਾਓ ਲੱਭੇ ਇਹਨੂੰ ਛੁੱਟਾ ਪਾਣੀ ਤੋਂ ਥੱਲੇ ਜਾਓ ਇਹਨੂੰ ਲੱਭੇ